दोस्तों, 3 नवंबर सभ्याचारक एकता दिवस के तौर पर मनाया जाता है। सभ्याचारक एकता दिवस एक यहोजा दिहाड़ा है जिदी हिंदुस्तान के प्रसंग के बहुत बड़ा महत्व है, क्योंकि पिछले 3000 सालों के सिकंदर तो लेके अज तक किन्ने ही लोग वख-वख रूपों के हिंदुस्तान के आए तो उन्होंने अपने सभ्याचार ते अपनी सभ्यतावान का प्रभाव हिंदुस्तान पर छड़िया, जिसकी बदौलत हिंदुस्तान दे एक सांझा सभ्याचार विकसित होया ते हिंदुस्तान एक इहोजा मुल्क बनया जिदे विच वख-वख कौमां ते उन्हां कौमां दा एक सांझा सभ्याचार उस बाग दे रूप दे विच विकसित होया जिदे विच बन सवन्ने फुल हुंदे ने ते उन्हां फुल्लां दी अपनी अपनी खुशबू भी हुंदी है, पर पूरे बाग दी एक सांझी खुशबू भी हुंदी है। पंजाब उस बाग दा एक वन सवन्ना फुल है। प्रोफेसर मोहन सिंह पंजाबी दे वड्डे शायर कहिंदे ने कि आओ हिंदीओ रल के छोईए, इश्क दा त्रिखड़ा ताल वल्ले, छणकण बीड़े छणकण चूड़े छणकण वंगा नाल बल्ले, उछल गंगा दियां लहरां मारन जमजम दे विच छाल बल्ले, आओ रल के ऐदां गाईए इश्क दा त्रिखड़ा ताल वल्ले। सो वो सांझे सभ्याचार की गल करते हुए अज असी सभ्याचारक एकता दिवस के मौके पर हिंदुस्तान के उस सांझे सभ्याचार की गल करांगे, वो दी बात पावांगे। तो मेरे नाल दो विशेषज्ञ इस मौके पर शामिल ने, जिन्हां दे विच मेरे नाल बैठे ने डॉक्टर जगजीत कौर, जिहड़े यूथ वेलफेयर डायरैक्टर ने गुरु नानक देव यूनिवर्सिटी अमृतसर तों, नाटक दे विच PhD कीती है इन्हां ने, ते इस वेले बहुत वड्डे पद्धर ते सभ्याचार नूं प्रमोट करन वास्ते, सांझे सभ्याचार नूं विकसित करन वास्ते यतन कर रहे ने। ते इन्हां दे नाल डॉक्टर सतीश कुमार वर्मा, जिहड़े साबका डायरैक्टर यूथ वेलफेयर पंजाबी यूनिवर्सिटी पटियाला, पंजाबी दे प्रोफेसर ने पंजाबी यूनिवर्सिटी पटियाला दे विच, नाटककार ने, आलोचक ने, इन्हां दा साहित्य दे हर फील्ड दे विच ते जिंदगी दे हर फील्ड दे विच बहुत वड्डा काम है, ते इस वेले पूरे विश्व पद्धर ते सभ्याचारक दूत दे तौर ते काम कर रहे ने। सो साडे दोनों मेहमानों का बहुत बहुत स्वागत है इस प्रोग्राम दे विच। ते असी सब तो पहला इस सभ्याचारक एकता दिवस है की, ते इहदी हिंदुस्तान दे प्रसंग दे विच की महत्ता है, इहदे बारे गल करांगे। मैं डॉक्टर सतीश कुमार वर्मा जी नूं बेनती करूँगा कि ये सभ्याचारक एकता दिवस के कॉन्सैप्ट बारे, वो संकल्प बारे साडे दर्शकों के नाल अपनी गलबात करनगे। बहुत बहुत शुक्रिया डॉक्टर कुलदीप सिंह दीप। दोस्तों, डॉक्टर दीप ने अपनी भूमिका दे विच वो एक नुक्ता छो लिया जिस नुक्ते दे दुआले साडी अज दी बहस चलनी है। बुले शाह ने कहा कि नुक्ते ते गल मुकदी है। जी सो नुक्ता है साडे देश की सभ्याचारक वन सुवन्नता, पुलैरिटी पुलैरिटी ऑफ इन द कल्चर। मैं इसनों इस तरीके लेना चाहना है कुलदीप जगजीत जी कि साडा देश सभ्याचारक तौर पर अमीर है। 3000 साल का इतिहास तुसी दस्या सिकंदर तो बाद दा, पर जो होर पिछे चल जाइए तो 5000 साल का इतिहास बनता। दुनिया की सब तो पुरानी सभ्यता साड़ी हिंदुस्तान, जिदे विच पंजाब एक बड़ा वड्डा भाग है। साडे हिंदुस्तान के एको एक नोबल लॉरीएट गुरुदेव रविंद्र नाथ टैगोर ने कहा कि पंजाब सभ्याचार का भंगूड़ा है। तो जे पंजाब सभ्याचार का भंगूड़ा है तो असं अंदाजा लाओ भी इस भंगूड़े लिए लक्कड़ पूरे देश चो आई हुई है। उस देश दे विच जिथे इन्नी वन सुवन्नता होवे, दुनिया की पहली किताब इत्थे रची गई होवे, सप्त सिंधु पंजाब हिंदुस्तान का बड़ा वड्डा पार्ट, रादर पुराना हिंदुस्तान सप्त सिंधु दे विच समा जांदा एक तरह नाल जी। उत्थों की जबान संस्कृत दुनिया की पहली जबान, तो पहली किताब संस्कृत विच रची गई ऋग्वेद दुनिया की पहली किताब मनी जाती होवे, ते इन्नी वन सुवन्नता इन्नी पलूलैरिटी साडे सभ्याचार विच है। पर जे सानू सभ्याचारक एकता दिवस मनाउणा पै रहा तो तुहाडे सवाल दा जवाब इत्थे ही पिया। मैनू इस तरह लगता कि असी अपने सारे लंबे सफर दे विच, खासकर ब्रिटिश इंपीरियलिज्म तो बाद दा जिहड़ा दौर है, जिथे जाके ब्रिटिश इंपीरियलिज्म ने साडे देश ते 200 साल राज कीता, जिहदे 98 साल पंजाब ते वी राज कीता,
उन्होंने इन्निया कु सभ्याचारक तरेड़ा बना दित्तियां जी, जिथे धर्म के नाल भाषा जोड़ दित्ती गई, सभ्याचार धर्म नाल जोड़ दिता गया। जिहड़ी लाला हरदयाल ने अपने ICS दे इम्तिहान च लिखिया सी डिवाइड एंड रूल, पाड़ो ते राज करो दी नीति, वह आहिस्ता आहिस्ता स्लो पॉइजनिंग वाली गल हो गई। जिवें मिठा जहर दिंदे आ, अंग्रेज़ों ने चंगे काम भी किए, अपने कल्चर नूं संभालने वाले बंदे सी, उन्हां च हाले तक यह कल्चर है। इसलिए साडे देश दे मूले दस्तावेज़ इंडिया ऑफिस लाइब्रेरी सानूं लभणे पैंदे आ। पॉजिटिव पक्ष भी है क्योंकि वह कल्चर नूं संभालदे आ, पर उस कल्चर दे विच, साढ़े कल्चर दे विच जिहड़ा एक रलौटा कल्चर सी, पंजाबी दा शब्द आ रलौटा कल्चर, बंदा बड़ा रलौटा है, जिहड़ा साडा रलौटा कल्चर सी उहदे विच इन्नियां कु त्रेड़ां पै गईआं जी, च साउथ नॉर्थ ईस्ट वैसट इहदीआं वंडां, हिंदू सिख मुसलमान दीआं वंडां, ते जांदे जांदे एक वढांगा फेर के पूरे देश दी वंड, उहदा खमियाजा असीं भुगत रहे हां। शायद उहदा खमियाजा भुगतन करके ही सानूं सभ्याचारक एकता दिवस मनाउणा पै रिहा। मैं तुसी क्योंकि शुरुआत मैं इत्थों कराई है, गल चलनी है, सिर्फ इस पॉइंट ते आऊँगा कि 26 जनवरी 1950 नूं साडा संविधान बन गया, 15 अगस्त 1947 नूं असीं आजाद हो गए। साडे संविधान दे विच यूनिटी इन डाइवर्सिटी, अनेकता विच एकता, साडा कॉन्सैप्ट पोलिटिकली, पर कल्चरली डाइवर्सिटी इन यूनिटी, ये देखण दी लोड़ है, जिस करके असीं मना रहे। सर ने अनेकता दे विच एकता दी गल कीती है। डॉक्टर जगजीत कौर जी, तुसीं इस अनेकता दे एकता दे संकल्प नूं सभ्याचारक एकता दे नाल किवें जोड़ के उहनूं परिभाषित करोगे? सब तो पहलां तां सभ्याचारक एकता दिवस की मैं सब नूं बहुत बहुत वधाइयां दिंदी हाँ कि इस दिवस ते असीं अपने सभ्याचार की गल कर रहे हां। और सभ्याचार दे विच जिद्दां डॉक्टर वर्मा ने कहा कि भारत दे विच अनेकां वनगियां ने सभ्याचार दियां, ते पंजाब नूं इहदा पंगूड़ा मन्निया जांदा है। बहुत वधिया गल कही है। और मैं ये दसना चाहूँगी कि पंजाब सभ्याचार दा पंगूड़ा होण दे नाल नाल भारत दा जिहड़ा सभ्याचार है वह इन्ना क एक दूजे दे नेड़े है कि अज जे उत्तर दे विच कोई गल हुंदी है तो दक्षण वालियां दे हार्ट की धड़कन वध जांदी है, जे साउथ दे विच कोई गल हुंदी है तो ईस्ट वालियां दे जिहड़े है धड़कणां वध जांदियां ने। यानी कि साडे भारत का जिहड़ा सारा सभ्याचार है ना, सांझे तौर पर जो असी कट्ठे हो के ते एक दूजे दीआं गल्लां नूं समझदे हाँ, एक दूजे दे सभ्याचार दे अनुसार चलण की कोशिश करदे हाँ, और एकता दे विच अनेकता आउंदी है, तो ये जिहड़े वख वख असी, क्योंकि ये भी यूथ वैलफेयर दे नाल संबंधित बहुत रहे ने, ते मैं भी हाँ इस वेले, तो असी रल के बहुत यूथ फैसटिवल्स अटेंड किए ने, और बड़ा मज़ा आता कि जदों उत्तर दक्षण पूर्व पछम मतलब वख वख जोनां दे जिहड़े ईस्ट वैसट नॉर्थ दे बंदे जिहड़े इकट्ठे हो के ते फैसटिवल असी करवाने हाँ, तो जिहड़े साडे विद्यार्थी है ना ਉਹ ਇਕੱਠੇ ਹੋ ਕੇ ਇੱਕ ਦੂਜੇ ਦੇ ਕਲਚਰ ਨੂੰ ਇੰਨਾ ਪਸੰਦ ਕਰਦੇ ਨੇ, ਇੰਨਾ ਪ੍ਰੋਤਸਾਹਨ ਉਹਨਾਂ ਦਾ ਕਰਦੇ ਨੇ ਕਿ ਇਹ ਲੱਗਦਾ ਹੀ ਨਹੀਂ ਕਿ ਇਹ ਕੋਈ ਪੰਜਾਬ ਤੋਂ ਆਇਆ ਕਿ ਜਾਂ ਇਹ ਬੰਬੇ ਤੋਂ ਆਇਆ ਕਿ ਜਾਂ ਇਹ ਈਸਟ ਤੋਂ ਆਇਆ। ਮਤਲਬ ਇਹ ਏਕਤਾ ਦੇ ਵਿੱਚ ਅਨੇਕਤਾ ਵਾਲੀ ਜਿਹੜੀ ਗੱਲ ਹੈ ਨਾ, ਬੜੇ ਅਨਿੱਖੜਵਾਂ ਅੰਗ ਇੱਕ ਬਣ ਚੁੱਕੀ ਹੈ, ਆਪਾਂ ਇਕੱਲੇ ਪੰਜਾਬ ਦੀ ਨਹੀਂ ਕਿ ਮਤਲਬ ਇੱਕ ਅਨਿੱਖੜਵਾਂ ਅੰਗ ਬਣ ਚੁੱਕਾ ਹੈ। ਅਤੇ ਇਹ ਏਕਤਾ ਦਿਵਸ ਦੇ ਮੌਕੇ 'ਤੇ ਬੜੀ ਵਧੀਆ ਗੱਲ ਲੱਗਦੀ ਹੈ ਕਿ ਅਸੀਂ ਸਾਰੇ ਭਾਰਤ ਦੇ ਵਿੱਚ ਅੱਜ ਗਲੋਬਲਾਈਜੇਸ਼ਨ ਹੋਣ ਕਰਕੇ ਇਕੱਲਾ ਭਾਰਤ ਹੀ ਨਹੀਂ ਬਲ ਕੇ ਵਿਸ਼ਵ ਪੱਧਰ ਦੇ ਉੱਤੇ ਵੀ ਕਿ ਸਾਡੇ ਸੱਭਿਆਚਾਰ ਦੀ ਇੱਕ ਪਛਾਣ ਹੈ, ਔਰ ਸੱਭਿਆਚਾਰ ਨੂੰ ਇੰਨਾ ਪਸੰਦ ਕੀਤਾ ਜਾਂਦਾ ਹੈ ਕਿ ਜਦੋਂ ਬੀਟ ਵੱਜਦੀ ਹੈ, ਚਾਹੇ ਉਹ ਫਿਲਮ ਇੰਡਸਟਰੀ ਹੈ ਅਤੇ ਚਾਹੇ ਬਾਲੀਵੁੱਡ ਹੈ ਅਤੇ ਚਾਹੇ ਹਾਲੀਵੁੱਡ ਹੈ, ਅਤੇ ਉਹਨਾਂ ਦੇ ਲੋਕਾਂ ਦੇ ਦਿਲ ਧੜਕਣ ਲੱਗ ਪੈਂਦੇ ਨੇ। ਅਤੇ ਬਹੁਤ ਵਧੀਆ ਲੱਗਦਾ ਕਿ ਏਕਤਾ ਵਾਲੀ ਗੱਲ ਜਿਹੜੀ ਹੈ ਆਪਾਂ ਰਲ ਕੇ ਕਰਦੇ ਹਾਂ। ਤੁਸੀਂ ਬਹੁਤ ਅੱਛਾ ਕਨਸੈਪਟ ਨੂੰ ਕਲੀਅਰ ਕੀਤਾ। ਹਾਂਜੀ ਵਰਮਾ ਸਰ, ਆਪਾਂ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਵਧਾਈਏ। ਅੱਜ ਗਲੋਬਲਾਈਜੇਸ਼ਨ ਦੇ ਦੌਰ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਗਲੋਬਲਾਈਜੇਸ਼ਨ ਸੱਭਿਆਚਾਰਕ ਆਈਡੈਂਟੀ ਨੂੰ ਖਤਮ ਕਰ ਰਹੀ ਹੈ। ਉਸ ਸੱਭਿਆਚਾਰਕ ਆਈਡੈਂਟੀ ਦੇ ਖਤਮ ਹੋਣ ਦੇ ਦੌਰ ਦੇ ਵਿੱਚ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਸਾਡਾ ਪੰਜਾਬ ਦਾ ਸੱਭਿਆਚਾਰ ਜਾਂ ਹਿੰਦੁਸਤਾਨ ਦਾ ਸੱਭਿਆਚਾਰ ਆਪਣੀ ਪਛਾਣ ਕਾਇਮ ਰੱਖ ਸਕੂਗਾ ਅਤੇ ਦੇਸ਼ ਨੂੰ ਇੱਕ ਰੱਖਣ ਦੇ ਵਿੱਚ ਆਪਣਾ ਕੋਈ ਯੋਗਦਾਨ ਪਾ ਸਕੂਗਾ? ਕੁਲਦੀਪ, ਤੁਸੀਂ ਬੜਾ ਮਾਕੂਲ ਸਵਾਲ ਪੁੱਛਿਆ। ਜਿਸ ਤਰ੍ਹਾਂ ਜਗਜੀਤ ਹੋਰਾਂ ਨੇ ਪ੍ਰੈਕਟੀਕਲ ਗੱਲ ਕੀਤੀ ਕਿ ਸਾਡੇ ਦੇਸ਼ ਦੇ ਵਿੱਚ ਇੱਕ ਸੱਭਿਆਚਾਰਕ ਸਾਂਝ ਹੈ, ਸਾਂਝ ਤਾਂ ਹੈ ਹੀ ਜਿਸ ਕਰਕੇ ਅਸੀਂ ਤੁਰੇ ਫਿਰਦੇ ਹਾਂ, ਪੂਰਬ ਪੱਛਮ ਉੱਤਰ ਦੱਖਣ ਇਕੱਠੇ ਨੇ। ਪਰ ਤੁਸੀਂ ਇੱਕ ਬਹੁਤ ਸਿਧਾਂਤਕ ਨੁਕਤਾ ਫੜਿਆ, ਮੈਂ ਉਸ ਪ੍ਰਸੰਗ 'ਚ ਗੱਲ ਕਰਨੀ ਚਾਹੁੰਦਾ। ਮੈਂ ਆਪਣੀ ਗੱਲ ਇੱਥੇ ਮੁਕਾਈ ਸੀ ਕਿ ਕਲਚਰਲੀ ਐਂਡ ਪੋਲੀਟੀਕਲੀ, ਪੋਲੀਟੀਕਲੀ ਵੀ ਆਰ ਯੂਨਿਟੀ ਇਨ ਡਾਈਵਰਸਿਟੀ।
ਅਸੀਂ ਅਨੇਕਤਾ ਵਿੱਚ ਏਕਤਾ, ਸਾਡਾ ਇੱਕ ਸੰਵਿਧਾਨ ਹੈ, ਇੱਕ ਝੰਡਾ, ਸਾਡੇ ਕੋਲ ਇੱਕ ਪਛਾਣ ਹੈ, ਕੌਮੀ ਪਛਾਣ ਹੈ। ਬਟ ਇਹਦੇ ਪੈਰਲਲ ਡਾਇਵਰਸਿਟੀ ਇਨ ਯੂਨਿਟੀ, ਉਸ ਯੂਨੀਵਰਸਿਟੀ ਡਾਇਵਰਸਿਟੀ ਹੈ, ਅਲੱਗ ਅਲੱਗ ਕਲਚਰ ਨੇ ਜੀ। ਹੁਣ ਜਿਹੜੇ ਅਲੱਗ ਅਲੱਗ ਸੱਭਿਆਚਾਰ ਨੇ, ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਹਿਮਾਚਲ, ਤਮਿਲਨਾਡੂ, ਬੰਗਾਲ, ਉੜੀਸਾ, ਜਿੱਧਰ ਮਰਜ਼ੀ ਚੱਲੀਏ, ਉਹਨਾਂ ਦੀ ਵੰਨ ਸੁਵੰਨਤਾ ਵੀ ਕਾਇਮ ਰਹੇ ਜੀ। ਅਤੇ ਵੰਨ ਸੁਵੰਨਤਾ ਦੇ ਹੁੰਦਿਆਂ ਸਾਡਾ ਇੱਕ ਸਾਡਾ ਸੱਭਿਆਚਾਰਕ ਸਰੋਕਾਰ ਹੋਵੇ। ਹੁਣ ਤੁਸੀਂ ਇਹ 'ਚ ਪੁਆਇੰਟ ਉਠਾਇਆ ਗਲੋਬਲਾਈਜੇਸ਼ਨ ਦਾ, ਕਿਉਂਕਿ ਦੂਰਦਰਸ਼ਨ ਨੂੰ ਆਮ ਆਵਾਮ ਦੇਖਦਾ। ਮੈਂ ਇਹਨੂੰ ਸੌਖਾ ਕਰਕੇ ਸਮਝਾ ਦਿੰਦਾ ਕਿ ਇੱਕ ਵਿਸ਼ਵੀਕਰਨ ਦੀ ਪ੍ਰਕਿਰਿਆ, ਕਿ ਪੂਰਾ ਵਿਸ਼ਵ ਇੱਕ ਪਿੰਡ ਬਣ ਗਿਆ ਜੀ। ਡਿਜੀਟਲਾਈਜੇਸ਼ਨ ਹੋ ਗਈ, ਕੰਪਿਊਟਰ ਦੇ ਨਾਲ ਜੁੜੇ ਹੋਏ ਆ, ਸਾਰਾ ਵਿਸ਼ਵ ਪਿੰਡ ਹੋ ਗਿਆ, ਪਰ ਇੱਕ ਪਿੰਡ ਪੂਰਾ ਵਿਸ਼ਵ ਬਣ ਗਿਆ। ਇਹ 'ਚ ਹੁਣ ਜਿਹੜੇ ਸਵਾਲ ਪੈਦਾ ਹੋਏ ਕਿ ਡੈਥ ਆਫ ਆਈਡੀਓਲੋਜੀ, ਉੱਥੇ ਹੀ ਕਿ ਸੱਭਿਆਚਾਰਕ ਜਿਹੜੀ ਸਾਡੀ ਪਛਾਣ ਹੈ ਉਹ ਖਤਮ ਹੋ ਰਹੀ ਹੈ। ਪਰ ਮੈਂ ਇਹਨੂੰ ਇੱਦਾਂ ਲੈਂਦਾ ਕਿ ਵਿਸ਼ਵੀਕਰਨ ਦੇ ਵਿੱਚ ਸੱਭਿਆਚਾਰਕ ਪਛਾਣਾਂ ਖਤਮ ਨਹੀਂ ਹੋ ਰਹੀਆਂ, ਬਲਕਿ ਬਣ ਰਹੀਆਂ, ਬਣ ਰਹੀਆਂ। ਕਿੱਦਾਂ ਬਣ ਰਹੀਆਂ? ਜਦੋਂ ਵਿਸ਼ਵੀਕਰਨ ਦੀ ਪ੍ਰਕਿਰਿਆ ਨਹੀਂ ਸੀ, ਜਾਂ ਕਹਿ ਲਓ ਬਸਤੀਵਾਦ ਦਾ ਦੌਰ ਸੀ, ਉਦੋਂ ਸਿਰਫ ਕੁਝ ਦੇਸ਼ਾਂ ਦਾ ਸੱਭਿਆਚਾਰ ਹੀ ਲੋਕਾਂ ਤੱਕ ਪਹੁੰਚਦਾ ਸੀ। ਇੰਗਲੈਂਡ, ਅਮਰੀਕਾ, ਕੈਨੇਡਾ, ਜਰਮਨੀ, ਫਰਾਂਸ, ਨੋਰ ਸਕੈਂਡੀਨੇਵੀਅਨ ਕੰਟਰੀਜ਼। ਪਰ ਅੱਜ ਦੁਨੀਆ ਦੇ 200 ਮੁਲਕਾਂ ਦਾ ਸੱਭਿਆਚਾਰ ਤੁਹਾਡੀ ਜੇਬ 'ਚ ਪਿਆ, ਇਕੱਲੀ ਇਕੱਲੀ ਗੱਲ ਤੁਹਾਡੇ ਕੋਲ ਪਹੁੰਚ ਰਹੀ ਹੈ। ਇਸੇ ਲਈ ਅੱਜ ਦੇ ਦੌਰ ਵਿੱਚ ਜਿਹੜੇ ਸਾਡੇ ਮਹਾਂ ਬਿਰਤਾਂਤ ਨੇ, ਉਹਦੀ ਥਾਂ 'ਤੇ ਲਘੂ ਬਿਰਤਾਂਤਾਂ ਨੂੰ ਥਾਂ ਮਿਲਣੀ ਸ਼ੁਰੂ ਹੋ ਗਈ। ਛੋਟੇ ਛੋਟੇ ਦੇਸ਼, ਛੋਟੀਆਂ ਛੋਟੀਆਂ ਭਾਸ਼ਾਵਾਂ ਉਹ ਨਕਸ਼ੇ 'ਤੇ ਆ ਗਈਆਂ। ਅਸੀਂ ਸਿਰਫ ਹਾਲੀਵੁੱਡ ਸਿਨੇਮਾ ਸੁਣਦੇ ਸੀ, ਪਰ ਅੱਜ ਇਰਾਨੀ ਸਿਨੇਮਾ ਪੂਰੀ ਦੁਨੀਆ ਨੂੰ ਲੀਡ ਕਰ ਰਿਹਾ। ਅਸੀਂ ਮਜੀਦ ਮਾਜਿਦ ਵਰਗੇ ਨਵੇਂ ਨਵੇਂ ਡਾਇਰੈਕਟਰ ਸੁਣ ਰਹੇ ਹਾਂ। ਇੱਕ ਐਂਟੋਨੀਆ ਛੋਟਾ ਜਿਹਾ ਦੇਸ਼ ਹੈ, 10 ਲੱਖ ਦੀ ਆਬਾਦੀ ਹੈ ਯੂਰਪ ਦਾ, ਅਤੇ ਮੈਂ ਗੁਹਾਟੀ ਫਿਲਮ ਫੈਸਟੀਵਲ 'ਤੇ ਗਿਆ। ਜਦੋਂ ਮੈਂ ਗਿਆ, ਇੱਕੋ ਫਿਲਮ ਮੈਂ ਦੇਖ ਸਕਦਾ ਸੀ, ਅਤੇ ਐਂਟੋਨੀਓ ਯੂਰਪ ਦਾ ਨਿੱਕਾ ਜਿਹਾ ਦੇਸ਼, 10 ਲੱਖ ਦੀ ਆਬਾਦੀ, ਉਹਨਾਂ ਦੀ ਫਿਲਮ ਸੀ ਹੀ ਹੂ ਲੁਕਸ ਲਾਈਕ ਮੀ, ਉਹ ਮੇਰੇ ਵਰਗਾ ਲੱਗਦਾ, ਪਿਓ ਪੁੱਤਰ ਦੀ ਕਹਾਣੀ ਸੀ। ਐਡੀ ਵੱਡੀ ਫਿਲਮ ਮੈਂ ਨਹੀਂ ਸਮਝਦਾ ਕਿ ਕਦੇ ਪਹਿਲਾਂ ਦੇਖਣੀ ਸੰਭਵ ਹੋ ਸਕਦਾ, ਛੋਟਾ ਦੇਸ਼ ਬਣਾ ਸਕਦਾ। ਸੋ ਇਹ ਆਈਡੈਂਟੀਜ਼ ਖਤਮ ਨਹੀਂ ਹੋ ਰਹੀਆਂ, ਬਲਕਿ ਉਹਨੂੰ ਸਪੇਸ ਮਿਲਣੀ ਸ਼ੁਰੂ ਹੋ ਗਈ ਹੈ। ਇਹ ਗਲੋਬਲਾਈਜੇਸ਼ਨ ਦਾ ਇੱਕ ਵੱਡਾ ਆਸਪੈਕਟ ਜੀ। ਮੈਂ ਇਸੇ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਤੋਰਦੀ ਹੋਈ ਡਾਕਟਰ ਸਾਹਿਬ ਦੇ ਨਾਲ ਇਸ ਗੱਲ ਨੂੰ ਥੋੜ੍ਹਾ ਜਿਹਾ ਜੇ ਵਿਸਥਾਰ 'ਚ ਦੱਸਾਂ ਕਿ ਵਿਸ਼ਵੀਕਰਨ ਦੇ ਉੱਤੇ ਸਾਡਾ ਸੱਭਿਆਚਾਰ ਬਿਲਕੁਲ ਮਰ ਨਹੀਂ ਰਿਹਾ। ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ। ਸਗੋਂ ਤੁਸੀਂ ਥੋੜ੍ਹੇ ਚਿਰ 'ਚ ਵੇਖੋ ਕਿ ਬਿਲਕੁਲ ਇਹ ਮੀਡੀਆ ਨੇ, ਇਹ ਟੀ ਵੀ ਨੇ, ਚੈਨਲ ਨੇ, ਵੱਖ ਵੱਖ ਨੈੱਟ ਨੇ, ਇਹ ਸਾਡੇ ਬਹੁਤ ਨੇੜੇ ਲਿਆਂਦਾ ਇੱਕ ਦੂਜੇ ਦੇ ਸੱਭਿਆਚਾਰ ਨੂੰ। ਦੂਸਰੀ ਗੱਲ ਹੈ ਕਿ ਇਹ ਗਲੋਬਲਾਈਜੇਸ਼ਨ ਕਰਕੇ ਸਾਡਾ ਵਿਸ਼ਵੀ ਪੱਧਰ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਦੇਖੋ ਸਾਡੇ ਸੱਭਿਆਚਾਰ ਨੂੰ ਬੜਾਵਾ ਮਿਲਿਆ, ਵਧਾਵਾ ਮਿਲਿਆ, ਉਹ ਘਟਿਆ ਨਹੀਂ। ਇੰਡੀਅਨ ਕਲਚਰ ਜ਼ਰੂਰ ਵੈਸਟਰਨਾਈਜ਼ ਦੀ ਨਕਲ ਕਰਦੇ ਆ, ਪਰ ਵੈਸਟਰਨ ਦੇ ਵਿੱਚ ਉਹ ਇਸ ਚੀਜ਼ ਨੂੰ ਬੜਾਵਾ ਦਿੰਦੇ ਨੇ। ਪੰਜਾਬ ਦੀ ਜਾਗੋ ਜਿਹੜੀ ਹੈ, ਪੰਜਾਬੀ ਬੀਟ ਗਾਣਿਆਂ ਨੂੰ ਜਿਹੜਾ ਪ੍ਰੋਤਸਾਹਨ ਕਰਦੇ ਆ, ਇੱਥੋਂ ਜਿੰਨੇ ਕਲਾਕਾਰ ਬਾਹਰ ਜਾਂਦੇ ਨੇ, ਚਾਹੇ ਉਹ ਡਰਾਮੇ ਦੇ ਵਿੱਚ ਜਾਂਦੇ ਨੇ, ਚਾਹੇ ਕਾਮੇਡੀ ਜਾਂਦੀ ਹੈ, ਚਾਹੇ ਗੀਤ ਜਾਂਦੇ ਨੇ, ਉਹ ਉਹਨਾਂ ਨੂੰ ਪ੍ਰੋਤਸਾਹਨ ਕਰਦੇ ਨੇ, ਉੱਥੇ ਕਰਵਾਉਂਦੇ ਨੇ ਉਹਨਾਂ ਦੇ ਪ੍ਰੋਗਰਾਮ ਕਿ ਤੁਸੀਂ ਆਓ। ਚਾਹੇ ਉੱਥੇ ਸਾਡੀਆਂ ਹੀ ਕੁਛ ਲੋਕ ਬੈਠੇ ਨੇ, ਪਰ ਉੱਥੋਂ ਦੇ ਜਿਹੜੇ ਫੋਰਨ, ਇੰਗਲੈਂਡ ਦੇ, ਅਮੈਰੀਕਾ ਦੇ, ਕੈਨੇਡਾ ਦੇ, ਆਸਟ੍ਰੇਲੀਆ ਦੇ, ਸਾਰੇ ਲੋਕ ਪਸੰਦ ਕਰਕੇ ਕਿ ਲੈ ਵੀ ਅੱਜ ਪੰਜਾਬੀਆਂ ਨੇ ਆਉਣਾ ਹੈ, ਪ੍ਰੋਗਰਾਮ ਹੋਣਾ ਹੈ ਅਤੇ ਅਸੀਂ ਦੇਖਣਾ। ਜਿਹੜੀ ਮੈਂ ਗੱਲ 'ਤੇ ਫੋਕਸ ਕਰਨਾ ਚਾਹੁੰਦਾ, ਹਾਂਜੀ, ਕਿ ਸੱਭਿਆਚਾਰ ਦੇ 2 ਪੱਖ ਹੁੰਦੇ ਨੇ। ਇੱਕ ਸੱਭਿਆਚਾਰ ਦਾ ਬਾਹਰਲਾ ਪੱਖ ਹੁੰਦਾ ਜਿਹਦੇ ਵਿੱਚ ਚਰਖੇ, ਫੁਲਕਾਰੀਆਂ, ਬਾਹਰੋਂ ਦਿਸਦੀਆਂ ਚੀਜ਼ਾਂ ਹੁੰਦੀਆਂ ਨੇ, ਜਿਹਨੂੰ ਆਮ ਤੌਰ 'ਤੇ ਅਸੀਂ ਵਿਰਸੇ ਵਿਰਾਸਤ ਨਾਲ ਵੀ ਜੋੜਦੇ ਹਾਂ, ਅਤੇ ਇੱਕ ਸੱਭਿਆਚਾਰ ਦਾ ਵੈਲਿਊ ਸਿਸਟਮ ਹੁੰਦਾ। ਜਦੋਂ ਅਸੀਂ ਸੱਭਿਆਚਾਰਕ ਏਕਤਾ ਦੀ ਗੱਲ ਕਰ ਰਹੇ ਹਾਂ ਤਾਂ ਉੱਥੇ ਸਭ ਤੋਂ ਮਹੱਤਵਪੂਰਨ ਉਹਦਾ ਵੈਲਿਊ ਸਿਸਟਮ ਹੈ, ਅਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਉਹ ਵੈਲਿਊ ਸਿਸਟਮ ਟੁੱਟ ਰਿਹਾ, ਜਿਹਦੇ ਕਰਕੇ ਸੱਭਿਆਚਾਰਕ ਤ੍ਰਿੜਾਂ ਪੈਦਾ ਹੋ ਰਹੀਆਂ ਨੇ। ਡਾਕਟਰ ਸਿੰਘ ਵਰਮਾ ਜੀ, ਤੁਸੀਂ ਇਹਦੇ ਬਾਰੇ ਕੀ ਮਹਿਸੂਸ ਕਰਦੇ ਹੋ ਕਿ ਵੈਲਿਊ ਸਿਸਟਮ ਨਾਲ ਏਕਤਾ ਕਾਇਮ ਹੋਣੀ ਹੈ, ਅਤੇ ਉਹ ਵੈਲਿਊ ਸਿਸਟਮ ਸਾਡਾ ਜਿਹੜਾ ਖੰਡਿਤ ਹੋ ਰਿਹਾ ਹੈਗਾ, ਉਹਦੇ ਬਾਰੇ ਕੁਛ? ਮੈਂ ਇਹਦੇ ਤੁਹਾਡੀ ਗੱਲ 'ਚ ਇਜ਼ਾਫਾ ਕਰਦਾ ਕਿ ਜਿਹੜਾ ਮੁੱਲ ਪ੍ਰਬੰਧ ਹੈ ਸਮਾਜ ਦਾ, ਉਹ ਸਾਨੂੰ ਟੁੱਟਦਾ ਨਜ਼ਰ ਆਉਂਦਾ, ਟੁੱਟ ਰਿਹਾ। ਅਸੀਂ ਕਹਿੰਦੇ ਹਾਂ ਕਿ ਪੱਛਮੀਕਰਨ ਨਾਲ ਟੁੱਟਿਆ, ਫਿਰ ਇਹ ਪ੍ਰੋਸੈਸ 200-250 ਸਾਲ ਤੋਂ ਚੱਲਦਾ। ਪਰ ਇੱਥੇ ਮੇਰਾ ਨੁਕਤਾ ਇਹ ਹੈ ਕਿ ਜਦੋਂ ਅਸੀਂ ਪੱਛਮ ਸਾਰਾ ਕੁਝ ਕਹੀ ਜਾਂਦੇ ਹਾਂ ਤਾਂ ਉਦੋਂ ਅਸੀਂ ਪੱਛਮ ਨੂੰ ਨਹੀਂ ਜਾਣਦੇ। ਅੱਜ ਅਸੀਂ ਪੱਛਮ ਨੂੰ ਵੀ ਜਾਣਦੇ ਹਾਂ, ਪੂਰਬ ਨੂੰ ਵੀ ਜਾਣਦੇ ਹਾਂ। ਜਦੋਂ ਅਸੀਂ ਵੈਲਿਊ ਸਿਸਟਮ ਟੁੱਟਣ ਦੀ ਗੱਲ ਕਰਦੇ, ਅੱਜ ਟੁੱਟ ਗਿਆ ਵੈਲਿਊ ਸਿਸਟਮ। ਜੇ ਟੁੱਟਿਆ ਸੀ ਤਾਂ ਪਹਿਲਾਂ ਵੀ ਟੁੱਟਿਆ ਹੋਇਆ ਸੀ, ਹੁਣ ਵੀ ਟੁੱਟਿਆ ਹੋਇਆ। ਬੰਦੇ ਕਹਿੰਦੇ ਜੀ ਭਰਾ ਭਰਾ ਦਾ ਪਿਆਰ ਨਹੀਂ ਰਿਹਾ, ਪਰ ਸਾਡੇ ਇਤਿਹਾਸ ਉਦਾਹਰਨ ਹੈ ਜਿੱਥੇ ਭਰਾਵਾਂ ਨੇ ਜੰਗਾਂ ਲੜੀਆਂ, ਜ਼ਮੀਨ ਵਾਸਤੇ ਲੜੀਆਂ। ਇਸ ਦਾ ਮਤਲਬ ਉਦੋਂ ਵੀ ਭਰਾ ਭਰਾ ਦਾ ਪਿਆਰ ਨਹੀਂ ਸੀ ਜੇ ਹੁਣ ਨਹੀਂ ਹੈ।
असल च वैल्यू सिस्टम दे जिहड़े हित ने वो आर्थिकता विच पए हुंदे ने। जिथे किते आर्थिक समस्यावां बनदियां उत्थे वैल्यू सिस्टम टुट जांदे। मैं थोड़ी गल ते आ रहा जी, जिवें कुड़ियां दा मां प्यो नाल बहुत प्यार हुंदा, पेकां नाल बड़ा प्यार हुंदा, पर जद तक वो जमीन वडाउंदियां नहीं, जदों जमीन वंडी गई तां फिर वो प्यार टुट जांदा, साडियां शरीक बन गईआं, जदकि कानून अधिकार दिंदा। साडे देश दे विच ग्लोबलाइजेशन नाल जां तरक्की नाल वैल्यू सिस्टम टुट रहा है, मन लिया, पर नरोल पछम दा प्रभाव है। जे मैं पछम वल देखां तां पछम दे वैल्यू सिस्टम विच वी बड़ियां चंगीआं गल्लां ने। उत्थे हर बंदा चैरिटी करदा, जिन्ना क मैं पछम देखा बड़े हर बंदा चैरिटी करदा। हर आपां कहिंदे परिवार टुट गए, उत्थे एक दो तीन चार विआह हुंदे ने, पर इस दे बावजूद उत्थे इह वी चॉइस है, असीं एक वार विआह हो गए, लड़े गए, नहीं भी पसंद, असीं जिंदगी चलाई जावांगे। उन्हें रिश्ते बदलते रहते हैं, पर उन्हें इंटैग्रिटी ऑफ फैमिली तुसी ध्यान नाल देखो, दे अपने बच्चे होंगे। जिथे कितने दुनिया च कुछ वापरदा है उत्थों बच्चे गोद लैके पालते हैं। सो मैनू इस तरह जापदा कि जरा सभ्याचार है मूल प्रबंध जुड़िया होया, पर अज जिहड़ा साडा विश्वीकरण का वर्तारा है मैनू इस तरह लगता है कि इहदे विच मूल प्रबंध के जुड़न की ज़्यादा संभावना है। असं एक मिनट लाउन से कहें जी पछम के साडा संगीत पछम ने खराब करता, पर बीथोवन की सिंफनी पछम च है जी, वो भी संगीत है। सो चंगा संगीत पूरी दुनिया च पिया, चंगा सभ्याचार पूरी दुनिया च पिया। अज सानू एक मौका मिल गया कि असी कंपीटीटिव होके मुकाबले च आके अपने मूल प्रबंध नू बचाउण वल तुर सकते हैं। हाँ, आर्थिक कदर कीमतों ने, ग्लोबलाइजेशन ने, मंडी ने रिश्तों च बड़ा बदल दिता। पछम के आने नाल साडे ध्रुवीकरण हो गया, ज्वाइंट फैमिली टुट गया, असी कल्ले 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 हो गए, पर कल्ले कल्ले दे जो बेनीफिट ने ਉਹਦੇ ਬਾਰੇ ਵੀ ਸੋਚਿਆ ਜਾ ਸਕਦਾ। ਜਗਜੀਤ ਕੌਰ, ਆਪਾਂ ਥੋੜ੍ਹਾ ਜਿਹਾ ਇਹਨੂੰ ਇਹਦੀ ਸ਼ੇਡ ਚੇਂਜ ਕਰਦੇ ਹਾਂ ਆਪਾਂ ਹੁਣ, ਕਿਉਂਕਿ ਤੁਸੀਂ ਯੂਥ ਵੈਲਫੇਅਰ ਨਾਲ ਜੁੜੇ ਹੋਏ ਹੋ। ਸੱਭਿਆਚਾਰਕ ਏਕਤਾ ਦਾ ਇੱਕ ਬਹੁਤ ਮਹੱਤਵਪੂਰਨ ਪਹਿਲੂ ਇਹ ਹੈ ਕਿ ਕਲਚਰਲ ਐਕਸਚੇਂਜ ਹੋਵੇ ਜੀ, ਅਤੇ ਮੈਨੂੰ ਇਹ ਲੱਗਦਾ ਕਿ ਯੂਥ ਫੈਸਟੀਵਲ ਇਸ ਮਾਮਲੇ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੇ ਨੇ ਜੀ। ਜੀ ਜੀ, ਕਿ ਤੁਸੀਂ ਇੱਕ ਯੂਥ ਵੈਲਫੇਅਰ ਦੇ ਡਾਇਰੈਕਟਰ ਹੋਣ ਦੇ ਨਾਤੇ ਕੀ ਮਹਿਸੂਸ ਕਰਦੇ ਹੋ ਕਿ ਤੁਹਾਡੇ ਜਿਹੜੇ ਯੂਥ ਵੈਲਫੇਅਰ ਨੇ ਉਹ ਕਲਚਰਲ ਐਕਸਚੇਂਜ ਦੇ ਐਂਗਲ ਤੋਂ ਸੱਭਿਆਚਾਰਕ ਏਕਤਾ ਨੂੰ ਕਿੰਨਾ ਕੁ ਮਜ਼ਬੂਤ ਕਰ ਰਹੇ ਨੇ? ਬਹੁਤ ਵਧੀਆ ਸਵਾਲ ਹੈ, ਔਰ ਸੱਚਮੁੱਚ ਜਿਹੜੇ ਯੂਥ ਫੈਸਟੀਵਲਸ ਨੇ ਇਹ ਕਲਚਰਲ ਐਕਸਚੇਂਜ ਬਹੁਤ ਪ੍ਰੋਗਰਾਮ ਕਰਦੇ ਨੇ। ਸਾਡੇ ਵਿਦਿਆਰਥੀ ਜਦੋਂ ਦੂਸਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਨੇ, ਇੰਟਰ ਸਟੇਟ ਯੂਥ ਫੈਸਟੀਵਲਸ ਹੁੰਦੇ ਨੇ ਔਰ ਇੰਟਰ ਰੀਜਨ ਯੂਥ ਫੈਸਟੀਵਲਸ ਹੁੰਦੇ ਨੇ, ਔਰ ਅਸੀਂ ਜਿੱਦਾਂ ਜਿਹੜੇ ਪੰਜਾਬ ਦੇ ਲੋਕ ਨੇ ਉਹ ਆਪਣਾ ਕਲਚਰ ਪੇਸ਼ ਕਰਦੇ ਨੇ, ਜੰਮੂ ਕਸ਼ਮੀਰ ਦੇ ਆਪਣਾ ਕਰਦੇ ਨੇ, ਹਿਮਾਚਲ ਦੇ ਆਪਣਾ ਕਰਦੇ ਨੇ, ਹਰਿਆਣੇ ਦੇ ਆਪਣਾ ਕਰਦੇ ਨੇ, ਵੈਸਟ ਦੇ ਆਪਣਾ ਕਰਦੇ ਨੇ, ਸਾਊਥ ਦੇ ਆਪਣਾ ਕਰਦੇ, ਮਤਲਬ ਸਾਰੇ ਜਿਹੜੇ ਰੀਜਨ ਆਪਣੇ ਆਪਣੇ ਉਹਦੇ ਉੱਥੇ ਲੈ ਕੇ ਆਉਂਦੇ ਨੇ, ਔਰ ਇੱਕ ਦੂਜੇ ਦੇ ਲਈ ਅਸੀਂ ਬਹੁਤ ਹੀ ਲਾਹੇਵੰਦ ਕੰਮ ਕਰਦੇ ਹਾਂ, ਔਰ ਇੱਕ ਦੂਜੇ ਦੇ ਫੈਸਟੀਵਲ ਨੂੰ ਪਸੰਦ ਵੀ ਕਰਦੇ ਹਾਂ, ਉਹਨਾਂ ਦੇ ਰੀਜਨ ਦੇ ਜੋ ਡਾਂਸਿਸ ਨੇ ਉਹਨਾਂ ਨੂੰ ਪਸੰਦ ਕਰਦੇ ਹਾਂ, ਉਹਨਾਂ ਦੇ ਅਕੋਰਡਿੰਗਲੀ ਜਿਹੜੇ ਉਹਨਾਂ ਨੇ ਆਪਣੇ ਰੀਜਨ ਦੀਆਂ ਸਮੱਸਿਆਵਾਂ ਸਟੇਜ 'ਤੇ ਪੇਸ਼ ਕਰਨੀਆਂ ਉਹਨਾਂ ਨੂੰ ਉਹ ਪਸੰਦ ਕਰ ਉਹਨਾਂ ਨੂੰ ਅਸੀਂ ਕਰਦੇ ਹਾਂ, ਅਸੀਂ ਉਹਨਾਂ ਉਹ ਸਾਡੀਆਂ ਕਰਦੇ ਨੇ। ਇਸੇ ਤਰ੍ਹਾਂ ਇਹ ਵਾਈਡ ਲੈਵਲ ਦੇ ਉੱਤੇ ਵੀ ਹੈ ਕਿ ਜਦੋਂ ਉਹ ਕਲਚਰਲ ਐਕਸਚੇਂਜ ਪ੍ਰੋਗਰਾਮ ਹੁੰਦੇ ਨੇ, ਔਰ ਸੱਚਮੁੱਚ ਇੱਕ ਦੂਜੇ ਦੀਆਂ ਆਈਟਮਾਂ ਕੰਪੀਟੀਸ਼ਨ 'ਤੇ ਹੁੰਦਾ ਹੀ ਹੈ ਜੀ, ਨੋ ਡਾਊਟ ਵੀ ਸਾਡੇ ਮਨ 'ਚ ਕੰਪੀਟੀਸ਼ਨ ਦੀ ਭਾਵਨਾ ਹੁੰਦੀ ਹੈ। ਅਸੀਂ ਰਾਜਸਥਾਨੀ ਡਾਂਸ ਲੈ ਕੇ ਜਾ ਰਹੇ ਹਾਂ, ਅਸੀਂ ਕਾਲ ਬੇਲੀਆ ਲੈ ਕੇ ਜਾ ਰਹੇ ਹਾਂ, ਅਸੀਂ ਹੋਰ ਮਹਾਰਾਸ਼ਟਰਾ ਦਾ ਜਾਂ ਹਰਿਆਣਵੀ ਜਾਂ ਕੋਈ ਵੀ ਡਾਂਸ ਅਸੀਂ ਹਰ ਵਾਰੀ ਇੱਦਾਂ ਲੈ ਕੇ ਜਾਂਦੇ ਹਾਂ। ਪੰਜਾਬ ਦਾ ਭੰਗੜਾ ਜਾਂਦਾ ਹੈ, ਦੂਸਰੀਆਂ ਸਟੇਟਸ ਦੇ ਜਿਹੜੇ ਡਾਂਸ ਆਉਂਦੇ ਨੇ, ਇੱਕ ਦੂਸਰੇ ਨੂੰ ਇੰਨਾ ਪਸੰਦ ਕਰੀਦਾ, ਉਹਨਾਂ ਦੇ ਵਿੱਚੋਂ ਸਾਨੂੰ ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਪਹਿਰਾਵੇ ਦਾ ਬਹੁਤ ਇੱਕ ਦੂਜੇ ਨੂੰ ਬਹੁਤ ਪਤਾ ਲੱਗਦਾ, ਔਰ ਸੱਚਮੁੱਚ ਜਦੋਂ ਲਾਸਟ ਡੇ ਕੈਂਪ ਫਾਇਰ ਹੁੰਦਾ ਔਰ ਇੱਕ ਦੂਜੇ ਤੋਂ ਵਿਛੜਦੇ ਨੇ ਵਿਦਿਆਰਥੀ ਕਲਾਕਾਰ, ਔਰ ਇੱਕ ਦੂਜੇ ਦੀਆਂ ਬੜੀਆਂ ਗੱਲਾਂ ਸਾਂਝੀਆਂ ਕਰਦੇ ਨੇ ਕਿ ਮਤਲਬ ਅਸੀਂ ਤੁਹਾਨੂੰ ਕੋਂਟੈਕਟ ਕਰਾਂਗੇ, ਇਸ ਤੋਂ ਬਾਅਦ ਬਹੁਤ ਵੱਡੀ ਫਰੈਂਡਸ਼ਿਪ ਉਹਨਾਂ ਦੀ ਹੋ ਜਾਂਦੀ ਹੈ, ਔਰ ਵਿਦਿਆਰਥੀ ਜਾਣ ਲੱਗਿਆਂ ਇੰਨਾ ਪ੍ਰੇਮ ਪਿਆਰ ਸਨੇਹ ਭਾਵਨਾ ਉਹਨਾਂ ਦੇ ਮਨਾਂ 'ਚ ਹੁੰਦੀ ਹੈ ਕਿ ਉਹ ਐਂ ਲੱਗਦਾ ਕਿ ਯੂਨਿਟੀ ਦੀ ਡਾਇਵਰਸਿਟੀ ਦੀ ਗੱਲ ਫਿਰ ਆ ਜਾਂਦੀ ਵੀ ਯੂਨਿਟੀ ਹੈ ਕਿ ਗੱਲ ਹੈ ਕਿ ਜਿਹੜੇ ਯੂਥ ਫੈਸਟੀਵਲ ਨੇ ਉਹ ਇਸ ਕਿਸਮ ਦੀ ਭਾਵਨਾ ਨੂੰ ਪ੍ਰਮੋਟ ਕਰ ਰਹੇ ਨੇ, ਤੇ ਇਹੀ ਅਸਲ ਦੇ ਵਿੱਚ ਸੱਭਿਆਚਾਰਕ ਏਕਤਾ। ਡਾਕਟਰ ਸਤੀਸ਼ ਕੁਮਾਰ ਵਰਮਾ ਜੀ, ਕਿਹਾ ਜਾਂਦਾ ਕਿ ਕਲਾਮਾਂ ਦੀ ਆਪਣੀ ਇੱਕ ਜ਼ੁਬਾਨ ਹੁੰਦੀ ਹੈ ਜੀ, ਅਤੇ ਜਦੋਂ ਕੋਈ ਕਲਾ ਸਾਡੀਆਂ ਭਾਸ਼ਾਵਾਂ ਦੇ ਬੈਰੀਅਰ ਨੂੰ ਤੋੜ ਕੇ ਕਿਸੇ ਹੋਰ ਜ਼ੋਨ ਦੇ ਵਿੱਚ ਦਾਖਲ ਹੁੰਦੀਆਂ ਨੇ ਤਾਂ ਉੱਥੇ ਆਪਣਾ ਇੱਕ ਪ੍ਰਭਾਵ ਸਿਰਸਦੀਆਂ ਨੇ ਜੀ। ਸਾਡੀਆਂ ਭਾਸ਼ਾਵਾਂ ਦੀ ਕੋਈ ਸੀਮਾ ਹੋ ਸਕਦੀ ਹੈ ਪਰ ਕਲਾ ਦੀ ਕੋਈ ਸੀਮਾ ਨਹੀਂ ਹੁੰਦੀ ਹੈ ਜੀ ਜੀ, ਅਤੇ ਤੁਸੀਂ ਇਸ ਮਾਮਲੇ 'ਚ ਬਹੁਤ ਕੰਮ ਕੀਤਾ, ਤੁਸੀਂ ਇਸ ਗੱਲ ਨੂੰ ਸਮਝਦੇ ਹੋ ਕਿ ਸੱਭਿਆਚਾਰ ਦੇ ਵਿੱਚ ਜਿੰਨੀਆਂ ਵੀ ਕਲਾਵਾਂ ਨੇ
ਉਹ ਸਾਡੀਆਂ ਭਾਸ਼ਾਵਾਂ ਦੇ ਬੈਰੀਅਰ ਨੂੰ ਤੋੜ ਕੇ ਬਹੁਤ ਵੱਡੇ ਜਨ ਸਮੂਹ ਤੱਕ ਜਾਂਦੀਆਂ ਨੇ ਅਤੇ ਇਹ ਸੱਭਿਆਚਾਰਕ ਏਕਤਾ ਨੂੰ ਸਿਰਜਣ ਦੇ ਵਿੱਚ ਆਪਣਾ ਇੱਕ ਇਹਦਾ ਥਾਂ ਹੁੰਦਾ ਹੈ। ਅਤੇ ਕਲਾਵਾਂ ਦੀ ਭਾਸ਼ਾ ਬਾਰੇ ਕੁਛ ਗੱਲਬਾਤ ਕਰੋ ਅੱਗੇ। ਲੈਂਗੁਏਜ ਆਫ ਕਲਚਰ ਬਹੁਤ ਇੱਕ ਵੱਡਾ ਸਬਜੈਕਟ ਹੈ, ਮੈਂ ਬਹੁਤ ਸੰਖੇਪ 'ਚ ਗੱਲ ਕਰਾਂਗਾ। ਜਦੋਂ ਅਸੀਂ ਸੱਭਿਆਚਾਰਕ ਏਕਤਾ ਦਿਵਸ ਹਿੰਦੁਸਤਾਨ 'ਚ ਮਨਾ ਰਹੇ ਹਾਂ ਨਾ, ਮੈਨੂੰ ਲੱਗਦਾ ਪੂਰੇ ਵਿਸ਼ਵ ਦਾ ਹੀ ਦਿਨ ਹੈ ਸੱਭਿਆਚਾਰਕ ਏਕਤਾ, ਪੂਰੀ ਦੁਨੀਆ ਦੀ ਸੱਭਿਆਚਾਰਕ ਏਕਤਾ ਹੋਣੀ ਚਾਹੀਦੀ ਹੈ। 204 ਮੁਲਕਾਂ 700 ਕਰੋੜ ਬੰਦਿਆਂ ਦੀ ਰਗਾਂ 'ਚ ਲਾਲ ਰੰਗ ਦਾ ਖੂਨ ਹੀ ਹੈ, ਇਹ ਤਾਂ ਸਰਹੱਦਾਂ ਅਸੀਂ ਬਣਾਤੀ ਹਾਂ ਨਾ, ਸੱਭਿਆਚਾਰ ਸਰਹੱਦਾਂ ਤੋਂ ਪਾਰ ਹੈ। ਮੈਨੂੰ ਇਸ ਤਰ੍ਹਾਂ ਲੈਣਾ ਕਿ ਅਸੀਂ ਅਕਸਰ ਸਾਡੇ ਸਾਹਿਤ ਵਿੱਚ ਸਾਹਿਤ ਦਾ ਬਹੁਤਾ ਪਸਾਰ ਨਹੀਂ ਹੁੰਦਾ, ਸਾਨੂੰ ਲੱਗਦਾ ਸਾਹਿਤ ਪਿੱਛੇ ਰਹਿ ਗਿਆ ਪਿੱਛੇ ਰਹਿ ਗਿਆ ਪਿੱਛੇ ਰਹਿ ਗਿਆ। ਉਹਦੇ ਪਿੱਛੇ ਇੱਕ ਰੀਜ਼ਨ ਇਹ ਹੈ ਕਿ ਸਾਹਿਤ 'ਚ ਭਾਸ਼ਾ ਦਾ ਬੰਧਨ ਹੈ, ਇੱਕ ਭਾਸ਼ਾ ਦੂਜੀ ਥਾਂ 'ਤੇ ਨਹੀਂ ਆਉਂਦੀ, ਇਸ ਲਈ ਅਨੁਵਾਦ ਚਾਹੀਦਾ, ਬਹੁਤ ਸਾਰੇ ਸਾਧਨ ਚਾਹੀਦੇ ਨੇ ਜੀ, ਕਿਉਂਕਿ ਸਾਹਿਤ ਦੀ ਭਾਸ਼ਾ ਵਰਬਲ ਲੈਂਗੁਏਜ ਹੈ, ਜਿਹੜੀ ਖਿੱਤੇ ਦੀ ਹੈ ਉਹ ਟਰਾਂਸਲੇਟ ਹੋਏਗੀ, ਕਮਿਊਨੀਕੇਟ ਹੋਏਗੀ। ਪਰ ਇਸ ਦੇ ਪੈਰਲਸ ਜਿਹੜਾ ਸੱਭਿਆਚਾਰ ਹੈ ਉਹ ਨੌਨ ਵਰਬਲ ਹੈ, ਉਹਦੀ ਅਸ਼ਾਬਦਿਕ ਭਾਸ਼ਾ, ਅਸ਼ਾਬਦਿਕ ਭਾਸ਼ਾ ਹੋਣ ਕਰਕੇ ਹੀ ਪੂਰੇ ਵਿਸ਼ਵ ਵਿੱਚ ਸੱਭਿਆਚਾਰਕ ਏਕਤਾ ਹੋ ਜਾਂਦੀ ਆ। ਬਿਲਕੁਲ, ਉਦਾਹਰਣ ਦੇ ਤੌਰ 'ਤੇ ਮੈਡਮ ਨੇ ਗੱਲ ਕੀਤੀ ਬੀਟ ਦੀ, ਹੁਣ ਤੁਸੀਂ ਇਹਨੂੰ ਕੌਨਸੈਪਟ ਲਓ ਕਿ ਅਸੀਂ ਕਹਿੰਦੇ ਸਾਡਾ ਪੰਜਾਬੀ ਢੋਲ ਹਰ ਥਾਂ 'ਤੇ ਵੱਜਦਾ, ਹਰ ਥਾਂ 'ਤੇ ਵੱਜਦਾ ਢੋਲ, ਸਾਡੇ ਹਿੰਦੁਸਤਾਨ ਦੀ ਹਰ ਸਟੇਟ ਵਿੱਚ ਢੋਲ ਹੈ, ਪਰ ਪੰਜਾਬੀ ਢੋਲ ਕਿਉਂ ਵੱਜਦਾ? ਉਹਦਾ ਰੀਜ਼ਨ ਇਹ ਹੈ ਕਿ ਜਿੰਨੇ ਵੀ ਸਾਡੇ ਉਹ ਮੁਲਕ ਨੇ ਜਿਹੜੇ ਗਰਮ ਮੁਲਕ ਨੇ, ਜਿੱਥੇ ਬੰਦੇ ਫਿਜ਼ੀਕਲ ਐਕਸਰਸਾਈਜ਼ ਜ਼ਿਆਦਾ ਕਰਦੇ ਨੇ, ਉਹ ਸਾਰੇ ਹੀ ਖੇਤਾਂ ਖਲਿਆਣਾਂ ਵਿੱਚ ਰਹਿੰਦੇ ਹੈ, ਉੱਥੇ ਬੀਟ ਸਾਡਾ ਇੱਕ ਕਮਿਊਨੀਕੇਸ਼ਨ ਦਾ ਸਾਧਨ ਹੋਏਗਾ ਜੀ। ਉਹ ਸਾਡੇ ਹਿੰਦੁਸਤਾਨ 'ਚ ਹੈ ਜਾਂ ਸਾਡੇ ਉਹਨਾਂ ਟ੍ਰਾਈਬਲ ਦੇ ਵਿੱਚ ਹੈ, ਹਰ ਥਾਂ ਢੋਲ ਵੱਜ ਰਿਹਾ। ਸਾਡਾ ਢੋਲ ਫਾਸਟ ਹੈ, ਅਸੀਂ ਅਗਰੇਰੀਅਨ ਹੈ, ਜਿਹੜੇ ਅਗਰੇਰੀਅਨ ਨਹੀਂ ਉੱਥੇ ਥੋੜ੍ਹਾ ਸਲੋ ਹੈ ਪਰ ਢੋਲ ਹੈਗਾ। ਦੂਸਰੇ ਪਾਸੇ ਵੈਸਟ ਜਿੱਥੇ ਬਰਫਾਂ ਪੈਂਦੀਆਂ, ਉੱਥੇ ਹਰ ਬੰਦੇ ਦੇ ਕੋਲ ਗਿਟਾਰ ਹੋਏਗੀ, ਉਹਨਾਂ ਦੇ ਵਿੱਚ ਫਿਜ਼ੀਕਲ ਐਕਸਰਸਾਈਜ਼ ਨਹੀਂ ਹੋਏਗੀ, ਉਹ ਇਸ ਲਈ ਧੁਨ ਨਾਲ ਜ਼ਿਆਦਾ ਜੁੜਨਗੇ, ਅਸੀਂ ਤਾਲ ਨਾਲ ਜ਼ਿਆਦਾ ਜੁੜਾਂਗੇ। ਹੁਣ ਉਹਨਾਂ ਦੀ ਧੁਨ 'ਤੇ ਹਾਲਾਂਕਿ ਧੁਨ ਸਾਡੇ ਕੋਲ ਵੀ ਹੈ, ਲੇਕਿਨ ਅੱਜ ਕੀ ਹੋਇਆ ਗਲੋਬਲਾਈਜੇਸ਼ਨ ਨਾਲ ਕਿ ਅੱਜ ਗੋਰਿਆਂ ਨੂੰ ਨੱਚਣਾ ਚੰਗਾ ਲੱਗਦਾ, ਕਿਉਂਕਿ ਉਹਨੂੰ ਲੱਗਦਾ ਇੱਕ ਨਵੀਂ ਚੀਜ਼ ਹੈ, ਭੰਗੜਾ ਇੱਕ ਥੈਰੇਪੀ ਵੀ ਬਣ ਗਿਆ ਉੱਥੇ ਜੀ। ਇੱਦਾਂ ਹੀ ਇੱਕ ਪੱਖ ਨਹੀਂ, ਇਹ ਤਾਂ ਇੱਕ ਸਿਰਫ ਨਾਚ ਦਾ ਪੱਖ ਹੈ, ਹੋਰ ਬਹੁਤ ਸਾਰੇ ਪੱਖ ਨੇ। ਸਿਨੇਮਾ ਦੀ ਲੈਂਗੁਏਜ ਹੈ, ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਸਿਨੇਮਾ ਇੱਕ ਦੂਜੇ ਤੱਕ ਕਮਿਊਨੀਕੇਟ ਹੋ ਰਿਹਾ, ਅਸੀਂ ਕੈਪਸ਼ਨ ਦੇ ਦਿੰਦੇ ਹਾਂ ਪਰ ਬਿਨਾਂ ਕੈਪਸ਼ਨ ਤੋਂ ਪਤਾ ਲੱਗ ਜਾਂਦਾ ਹੈ, ਕਿਉਂਕਿ ਉਹ ਸਿਨੇਮਾ ਦੀ ਲੈਂਗੁਏਜ ਜਿਹੜੀ ਹੈ ਉਹ ਭਾਸ਼ਾ ਤੋਂ ਪਾਰ ਚਲੀ ਜਾਂਦੀ ਹੈ। ਬਿਲਕੁਲ ਬਿਲਕੁਲ, ਉਹਦੇ ਵਿੱਚ ਮਾੜੀ ਮੈਂ ਗੱਲ ਕਰ ਹੁਣ ਆਪਾਂ ਉਹਦੇ 'ਤੇ ਪਾਰ ਚਲੀ ਜਾਂਦੀ ਹੈ। ਇੱਦਾਂ ਹੀ ਸਾਡੀ ਲੋਕ ਕਲਾਵਾਂ ਦੀ ਭਾਸ਼ਾ, ਸਾਡੇ ਦੇਸ਼ 'ਚ ਅਨਪੜ੍ਹ ਔਰਤਾਂ ਨੇ, ਉਹ ਦਰੀਆਂ ਬਣਾਉਂਦੀਆਂ, ਕੌਲੇ ਲਿਪਦੀਆਂ, ਉਹਦੇ ਵਿੱਚ ਰੰਗ ਭਰਦੀਆਂ, ਉਹ ਹਰ ਰੰਗ ਦੀ ਭਾਸ਼ਾ। ਉੱਥੇ ਸਾਡੇ ਜੇ ਪੰਜਾਬ ਦਾ ਹਵਾਲਾ ਲਈਏ ਤਾਂ ਦਰੀਆਂ 'ਤੇ ਤੋਤਾ ਹੋਏਗਾ, ਤੋਤੇ ਆਵੇ ਮਨਮੋਤਿਆ ਕਿਉਂਕਿ ਮੈਸੇਂਜਰ ਹੈ, ਕੋਰੀਅਰ ਸਰਵਿਸ ਹੈ, ਕਬੂਤਰ ਹੈ, ਚਿੜੀਆਂ ਨੇ, ਚਿੜੀਆਂ ਨੇ ਜਾਂ ਸ਼ੇਰ ਹੈ। ਇਹਦਾ ਮਤਲਬ ਔਰਤ ਦੀ ਜਿਹੜੀ ਜ਼ਬਾਨ ਹੈ ਬਿਨਾਂ ਬੋਲੇ ਦੱਸ ਰਹੀ ਹੈ ਕਿ ਸਾਇਲੈਂਸ ਸਟਰੈਂਥ ਹੁੰਦੀ ਹੈ। ਸੋ ਇਸ ਤਰ੍ਹਾਂ ਨਾਲ ਜਿਹੜੀ ਭਾਸ਼ਾ ਜੋ ਤੁਸੀਂ ਜੋ ਲੈਂਗੁਏਜ ਆਫ ਕਲਚਰ ਹੈ ਉਹ ਅਸ਼ਾਬਦਿਕ ਭਾਸ਼ਾ ਹੋਣ ਕਰਕੇ ਜ਼ਿਆਦਾ ਜੋੜਦੀ ਹੈ, ਸ਼ਬਦ ਦੇ ਬੰਧ ਤੋਂ ਚਲੀ ਜਾਂਦੀ ਹੈ। ਅਤੇ ਅੱਜ ਗਲੋਬਲਾਈਜੇਸ਼ਨ 'ਚ ਸ਼ਾਬਦਿਕ ਭਾਸ਼ਾਵਾਂ ਨੂੰ ਵੀ ਮੇਲ ਬਣ ਗਿਆ, ਨਾਲ ਦੀ ਨਾਲ ਤੁਸੀਂ ਟਰਾਂਸਲੇਟ ਕਰ ਸਕਦੇ ਹੋ ਮੋਬਾਈਲ ਉੱਤੇ। ਜਗਜੀਤ ਕੌਰ ਜੀ, ਡਾਕਟਰ ਸਤੀਸ਼ ਕੁਮਾਰ ਵਰਮਾ ਜੀ, ਤੁਸੀਂ ਬਹੁਤ ਖੂਬਸੂਰਤ ਤਰੀਕੇ ਨਾਲ ਅਤੇ ਬਹੁਤ ਵਿਸਥਾਰ ਦੇ ਵਿੱਚ ਸੱਭਿਆਚਾਰਕ ਏਕਤਾ ਦਾ ਜਿਹੜਾ ਸੰਕਲਪ ਹੈ ਉਹਦੀਆਂ ਬਹੁਤ ਸਾਰੀਆਂ ਜਿਹੜੀਆਂ ਪਰਤਾਂ ਨੇ ਉਹਨਾਂ ਨੂੰ ਪੇਸ਼ ਕੀਤਾ ਹੈ, ਅਤੇ ਆਸ ਕਰਦੇ ਹਾਂ ਕਿ ਅੱਜ ਦੀ ਇਸ ਗੱਲਬਾਤ ਦੇ ਵਿੱਚੋਂ ਉਹ ਬਹੁਤ ਸਾਰੀਆਂ ਚੀਜ਼ਾਂ ਨਿਕਲਣਗੀਆਂ, ਉਹ ਬਹੁਤ ਸਾਰੇ ਸੰਕੇਤ ਮਿਲਣਗੇ ਜਿਨ੍ਹਾਂ 'ਤੇ ਚੱਲ ਕੇ ਹਿੰਦੁਸਤਾਨ ਦੇ ਵਿੱਚ ਸੱਭਿਆਚਾਰਕ ਏਕਤਾ ਦਾ ਇੱਕ ਮਾਡਲ ਵਿਕਸਿਤ ਕੀਤਾ ਜਾ ਸਕਦਾ, ਅਤੇ ਇਹ ਮਾਡਲ ਸਮੇਂ ਦੀ ਜ਼ਰੂਰਤ ਹੈ। ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਟੂਡੀਓ ਦੇ ਵਿੱਚ ਆਏ ਅਤੇ ਇੱਕ ਬਹੁਤ ਡੂੰਘੇ ਵਿਸ਼ੇ 'ਤੇ ਅਤੇ ਬਹੁਤ ਸੋਹਣੇ ਅਤੇ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ। ਸ਼ੁਕਰੀਆ, ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ।